ਬਿਸਮਿਲ੍ਲਾਹਿਰਰਹਿਮਾਨਿਰਰਹੀਮ ਅਸਲਾਮ ਅਲੈਕਮ। ਮੈਂ ਆਪਕਾ ਵੀਰ ਦੋਸਤ ਗੁਲਾਮ ਮੁਰਤਜ਼ਾ, ਤੁਸੀਂ ਵੇਖ ਰਹੇ ਮੁਰਤਜ਼ਾ ਟੀਵੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਇੱਕ ਬੈੱਲ ਦਾ ਬਟਨ ਉਹ ਵੀ ਓਕੇ ਕਰੋ, ਕਿਉਂਕਿ ਹਰ ਵੀਡੀਓ ਮੇਰੇ ਦੋਸਤਾਂ ਵੀਰਾਂ ਲਈ ਜਲਦੀ ਤੋਂ ਜਲਦੀ ਪਹੁੰਚ ਸਕੇ। ਮੈਂ ਮਾਜ਼ਰਤ ਕਰਨਾ ਦੋਸਤਾਂ ਲਈ, ਕੱਲ੍ਹ ਦੀ ਵੀਡੀਓ ਨਹੀਂ ਪਾ ਸਕਿਆ ਕਿਉਂਕਿ ਮੈਂ ਗੁਜਰਾਤ ਗਿਆ ਰਿਹਾ। ਨਦੀਮ ਹੈ ਇਸਲਾਮਾਬਾਦ ਮੇਰਾ ਦੋਸਤ, ਉਹਨਾਂ ਦਾ ਮਾਲ ਛੱਡ ਤੇ ਆ ਗੁਜਰਾਤ ਫਲ ਲਾਲਾ ਮੂਸਾ। ਉਹਦੀਆਂ 3 ਮੱਝਾਂ ਸਨ ਅਤੇ ਇੱਕ ਕੱਟਾ ਸੀ। 4 ਜਾਨਵਰ ਲੈ ਕੇ ਗਿਆ ਅਤੇ 2 ਕਿਲੋ ਹੋਰ ਲਾਣੇ ਸਾਨੂੰ ਲਾਏ ਨੇ, ਅਤੇ ਇਸ ਵਜ੍ਹਾ ਤੋਂ ਮੈਂ ਅੱਜ ਪਹੁੰਚਿਆ। ਅਤੇ ਅੱਜ ਵੀਰਾਂ ਲਈ 2-1 ਮੱਝਾਂ ਲੈ ਕੇ ਆਇਆ, ਸੋਹਣੀਆਂ ਸੁਥਰੀਆਂ ਮੱਝਾਂ ਨੇ। 1 ਮੀਨੀ ਹੈ, 1 ਝੋਲੀ। ਮਾਲਕ ਤੋਂ ਪੁੱਛਾਂਗੇ ਵੀ ਕਿਵੇਂ ਸੁਬਹ ਕੀ ਹਿਸਾਬ ਕਿਤਾਬ ਹੈ। ਕੈਮਰਾਮੈਨ ਦਿਖਾਓ ਝੋਟੀ ਨੰਬਰ 1 ਛੜਕ ਤੇ ਕਰ ਚੋਟੀ ਨੰਬਰ 1। ਮਾਲਕ ਤੋਂ ਪੁੱਛਾਂਗੇ ਕਿੰਨੇ ਦਿਨ ਲੈਂਦੀ, ਕੀ ਇਹਦਾ ਹਿਸਾਬ ਕਿਤਾਬ ਹੈ। ਚਿੱਟੀਆਂ ਅੱਖਾਂ ਨੇ, ਇੱਕ ਥੋੜ੍ਹੀ ਜਿਹੀ ਕਾਲੀ, ਦੂਸਰੀ ਬਿਲਕੁਲ ਚਿੱਟੀ। ਦੋਸਤਾਂ ਦੇ ਸਾਹਮਣੇ ਸਫੈਦ ਅੱਖਾਂ ਨੇ। ਮੋਠ ਦਾ ਥਣ ਲੱਗਿਆ, ਮਾਸ਼ਾਅੱਲਾ ਸੂਲ ਨਾਲ ਚੱਡਾ ਲਾਈ ਖਲੀ। ਚੰਗਾ ਵੇਰ ਲੈ, ਅਜੇ ਲੈਂਦੀ ਸੂਨ ਜਵਾਬ ਦੇਣ, ਤੁਨੀ ਵੇਖ ਲਓ। ਇੱਕ ਹੱਡੀ ਦੀ ਚੋਟੀ, ਚੱਲ ਟੋਰ ਖੁੱਲੀ ਕਰ। ਮੂੰਹ ਫੜਾ ਲੈਂਦੀ ਮੂੰਹ ਪਟਣਾ, ਮੂੰਹ ਪਟਾ ਲੈਂਦੀ ਮਿਹਨਤ ਬੜੀ। ਮਸਾਲਾ ਕਿਵੇਂ ਦੇਈਦਾ ਉਵੇਂ ਘਰ ਨਹੀਂ। ਛੋਟੀ ਸੀਲ, ਛੋਟੀ ਸੀਲ ਛਿੱਗੀ ਛਿੱਗੀ ਹੈ ਛੋਟੀ। ਬਸ ਠੀਕ ਹੈ, ਲਾ ਜਾ ਲਾ ਜਾ। ਛੋਟੀ ਨੰਬਰ 1 ਸੀ, ਛੋਟੀ ਨੰਬਰ 2 ਤੁਹਾਨੂੰ ਦਿਖਾਉਣਾ। ਆਹ ਛੋਟੀ ਨੰਬਰ 2 ਮੀਨੀ ਕਲਿਪਾਂ ਵਾਲੀ, ਚਿੱਟੀਆਂ ਅੱਖਾਂ ਨੇ, ਨੀਲੀ ਦੀ ਚੋਟੀ ਹੈ। ਸਿੰਘ ਹਿਲਦੇ ਨੇ, ਦੂਜਾ ਵੀ ਲਾ। ਕਲਿੱਪਾਂ ਵਾਲੀ ਮੀਨੀ ਨੀਲੀ ਦੀ ਚੋਟੀ, ਕੌੜੀ ਬਿਲਕੁਲ ਨਹੀਂ ਹੈਗੀ। ਮਾੜਾ ਜਿਹਾ ਮੁੱਠ ਮੁੱਠ ਦਾ ਥਾਂ ਹੈ, ਸੋਹਣੇ ਥਾਂ ਲੱਗੇ ਹੋਏ ਨੇ। ਪੁੱਛਾਂਗੇ ਮਾਲਕਾਂ ਦਾ ਕਿੰਨੇ ਦਿਨ ਹੋ ਗਏ ਸੂਈ ਨੂੰ। ਚੰਗਾ ਚੱਡਾ ਮਾਸ਼ਾਅੱਲਾ। ਖਲ ਖਲ ਇੱਕ ਹੱਡੀ ਦੀ ਚੋਟੀ। ਚੱਲ ਇਹਦੇ ਛੜਕ ਤੇ ਕਰ ਲੈ, ਛੜਕ ਤੇ ਕਰ ਲੈ। ਪੈਰ
ਚੰਗਾ ਮਾਸ਼ਾਅੱਲਾ ਵਾਨ ਹੈ। ਅਗਾਂ ਟੋਰ ਥੋੜਾ ਜਿਹਾ ਅਗਾਂ ਟੋਰ ਕਿਉਂਕਿ ਘਰ ਜਗ੍ਹਾ ਥੋੜੀ ਸੀ ਤੇ ਮੈਂ ਬਾਹਰ ਕਢਾ ਲਈ, ਮੈਂ ਖੁੱਲੀ ਜਗ੍ਹਾ ਟੋਰ ਹੀ ਆ। ਚਾਬਾ ਲੈ ਆਓ ਲੈ ਆਓ ਬਲ ਆ ਜਾ। ਗੱਲ ਕਿਹਨੇ ਕਰਨੀ? ਕਿਹਨੇ ਕਰਨਾ? ਸਲਾਮ ਅਲੈਕਮ ਜੀ। ਵਾਲੇਕੁਮ ਸਲਾਮ ਜੀ। ਅੱਛਾ ਭਾਈ ਜਾਨ, ਸਭ ਤੋਂ ਪਹਿਲਾਂ ਐਡਰੈਸ ਦੱਸੋ। ਅਸੀਂ ਤਹਿਸੀਲ ਆਰਵਾਲਾ, ਜ਼ਿਲ੍ਹਾ ਬਾਗਪਤਨ, 72EB ਦੇ ਰਹਿਣ ਵਾਲੇ ਹਾਂ ਭਾਈ ਜੀ। 72EB ਜੀ, ਇਹ ਕਿਹੜੇ ਰੋਡ 'ਤੇ ਆਉਂਦਾ? ਇਹ ਤ੍ਰਿਖਣੀ ਰੋਡ 'ਤੇ, ਆਰਫ ਤੋਂ ਤ੍ਰਿਖਣੀ ਬੰਗਲੇ ਨੂੰ ਆਈਏ ਜੀ। ਤਹਿਸੀਲ ਆਰਫ ਵਾਲਾ, ਜ਼ਿਲ੍ਹਾ ਬਾਗਪਤਨ ਜੀ। ਅਤੇ ਫੋਨ ਨੰਬਰ ਦੱਸੋ। 0307-15-972। ਦੁਬਾਰਾ 0307-15-972। ਅੱਛਾ ਭਾਈ ਜਾਨ, ਸਭ ਤੋਂ ਪਹਿਲਾਂ ਦੱਸੋ ਵੀ ਚੋਟੀਆਂ ਕਰਦੀਆਂ ਜੀ? ਚੋਟੀਆਂ ਸਾਡੀਆਂ ਕਰਦੀਆਂ। ਅਤੇ ਕਿਹੜੀ ਚੋਟੀ ਪਹਿਲੇ ਆਪਾਂ ਦਿਖਾਈ, ਕਿੰਨੇ ਦਿਨ ਲੈਂਦੀ ਸੌਣ 'ਚ? ਇਹ ਤਕਰੀਬਨ 10-12 ਦਿਨ ਲੈਂਦੀ। 10-12 ਦਿਨ ਲੈਂਦੀ ਜੀ। ਅਤੇ ਇਹਦੀ ਮਾਮੂ ਦਾ ਦੁੱਧ ਦਾ ਕੋਈ ਰਿਕਾਰਡ? ਇਹ ਬਾਈ ਜੀ ਸਾਡੀਆਂ ਕਰਦੀਆਂ ਚੋਟੀਆਂ ਨੇ। ਅਤੇ ਇਹ ਪਹਿਲਾ ਸੁਆਹ ਸੂਈ, ਦੂਸਰਾ ਹੁਣ ਇਹਨੇ ਸੁਣਾ। ਦੂਸਰਾ ਹੁਣ ਸੁਣਾ ਜੀ ਬਾਈ। ਅਤੇ ਦੁੱਧ ਮਾਸ਼ਾਅੱਲਾ ਇਹਨਾਂ ਥੱਲੇ ਕਾਫੀ ਹੈ। ਦੁੱਧ ਕਿੰਨਾ ਕਰਾਉਂਦੀਆਂ? ਤਕਰੀਬਨ 17-18 ਕਿਲੋ ਦੁੱਧ ਦਿੰਦੀ ਭਾਈ ਜੀ। ਇਹਦੀ ਮਾਂ? ਇਹਦੀ ਮਾਂ ਜੀ। ਅਤੇ ਇਹ ਕਿੰਨਾ? ਇਹ ਸਾਡੇ ਕੋਲੋਂ 14-15 ਕਿਲੋ 16 ਕਿਲੋ ਇੱਥੇ ਦੁੱਧ ਦਿੰਦੀ ਰਹੀ। ਮਤਲਬ ਪਹਿਲੇ ਸੂਬੇ ਅਸੀਂ ਆਮ ਜਿਹੜਾ ਰੂਟੀਨ ਨਾਲ ਜਿਹੜਾ ਪੱਠੇ ਪੁੱਠੇ ਪਾ ਕੇ ਇਹ 12-14 ਕਿਲੋ ਕਰੇਗੀ ਇਹ, ਇਨਸ਼ਾਅੱਲਾ 15-16 ਕਿਲੋ ਦੁੱਧ ਕਰੇਗੀ ਭਾਈ ਜੀ। 15-16 ਦਾ ਉਨੀ ਕਰਦੀਆਂ, ਐਵੇਂ ਝੂਠ ਲੋਕ ਬਹੁਤ ਮਾਰਦੇ ਨੇ। 12 ਲੀਟਰ ਕਿਹੜੀ ਮਾਂ ਦੁੱਧ ਦਿੰਦੀ ਹੋਵੇ? ਬੜੀ ਚੰਗੀ ਮਾਂ ਹੁੰਦੀ ਹੈ ਬਾਈ। ਜੇ ਇਹ 15 ਕਿਲੋ ਦੁੱਧ ਨਾ ਦੇਵੇ, ਜਿਹੜਾ ਬੰਦਾ ਪੈਸੇ ਲੈ ਦੇਵੇ ਸਾਨੂੰ ਜੋਟੀ ਲਾ ਕੇ ਜਾਵੇ, ਅਸੀਂ ਪੈਸੇ ਵਾਪਸ ਦੇਵਾਂਗੇ, ਜੋਟੀ ਵੀ ਦੇਵਾਂਗੇ। ਅਗਰ ਕੋਈ ਮੇਰਾ ਦੋਸਤ ਬਿਆਨਾ ਕਰ ਲੈਂਦਾ ਜੀ ਬਾਈ, ਬਿਆਨਾ ਤੁਹਾਨੂੰ 50,000 ਕਰ ਲੈਂਦਾ ਜੇ 20,000 ਰੁਪਇਆ ਕਰ ਲੈਂਦਾ, ਅਗਰ ਦੁੱਧ ਤੁਸੀਂ 16 ਲੀਟਰ ਕਹਿੰਦੇ ਜੀ, ਤੁਸੀਂ ਮੈਨੂੰ 14 ਲੀਟਰ ਦੁੱਧ ਚਵਾ ਕੇ ਦੇ ਸਕਦੇ ਜੀ? ਬਾਈ ਜੀ 14 ਕਿਲੋ ਸੂਈ ਤੋਂ ਬਾਅਦ ਜਦੋਂ ਦੁੱਧ ਆਉਂਦੀ। ਕਿੰਨੇ ਦਿਨਾਂ ਬਾਅਦ ਚਵਾ ਸਕਦੇ ਜੀ? ਤਕਰੀਬਨ 15 ਦਿਨਾਂ ਬਾਅਦ ਹਾਂਜੀ, 15 ਦਿਨਾਂ ਬਾਅਦ ਚਵਾ ਦਿਓਗੇ ਇਨਸ਼ਾਅੱਲਾ ਜੀ? ਅਗਰ ਨਾ ਇੰਨਾ ਦੁੱਧ ਹੋਇਆ 14 ਲੀਟਰ ਬਾਈ ਜੀ, 50 ਦੇ ਨਾਲ 50 ਪੈ ਜਾਏ, 50 ਨਾਲ 50 ਦੇਵਾਂਗੇ ਬਾਈ, ਪੱਕੀ ਗੱਲ ਇਨਸ਼ਾਅੱਲਾ ਜੀ। ਅਤੇ ਦੇਣੀ ਕਿੰਨੇ ਦੀ? ਪਿਆਰ ਮੁਹੱਬਤ ਨਾਲ ਇਹ ਬਾਈ ਜੀ 2,90,000 ਰੁਪਏ ਦੀ ਜੀ। ਯਾਰ 2,00,000 ਆਉਂਦਾ, ਤੁਹਾਨੂੰ ਪਤਾ ਮੌਸਮ ਸੁਬਾਹ ਆਮ, ਕੋਈ ਦੇਣ ਵਾਲੀ ਗੱਲ ਕਰੋ ਯਾਰ। ਬਾਈ ਜੀ ਅਸੀਂ ਨਾ ਥੋੜ੍ਹੇ ਪੈਸੇ ਦੇਣੇ ਸੀ, ਇਸ ਵਜ੍ਹਾ ਤੋਂ ਜੋਟੀ ਵੇਚਦੇ ਪਏ, ਨਹੀਂ ਤਾਂ ਅਸੀਂ ਜੋਟੀ ਨਹੀਂ ਵੇਚਣੀ ਸੀ। ਅੱਛਾ, ਫਿਰ ਨਹੀਂ ਵੇਚਣੀ? ਫਿਰ ਨਹੀਂ ਵੇਚਣੀ ਸੀ। ਅੱਛਾ, ਕੋਈ ਪਿਆਰ ਮੁਹੱਬਤ? ਪਿਆਰ ਮੁਹੱਬਤ ਵੇਖ ਲਓ ਬਾਈ ਜੀ, ਜੋਟੀ ਵੀ ਸੋਹਣੀ ਤੁਹਾਡੇ ਸਾਹਮਣੇ, ਜੋਟੀ 'ਚ ਕੋਈ ਕਿਸੇ ਤਰ੍ਹਾਂ ਦੀ ਕਮੀ ਹੋਵੇ ਤਾਂ ਤੁਸੀਂ ਦੱਸ। ਕੋਈ ਮੇਰਾ ਦੋਸਤ ਲੈਣ ਆਵੇ ਉਹਦੇ ਨਾਲ ਪਿਆਰ ਮੁਹੱਬਤ ਕਰ ਲਿਆ ਜੀ ਯਾਰ। ਠੀਕ ਹੈ ਬਾਈ ਜੀ, ਜ਼ਰੂਰ ਪਿਆਰ ਦੋਸਤ ਕਰਾਂਗੇ। ਜਿਹੜੀ ਦੂਸਰੀ ਮੀਨੀ ਆਪਾਂ ਦਿਖਾਈਏ ਜੀ ਬਾਈ, ਉਹ ਕਿਦਨ ਦੀ ਸੂਈ ਹੈ? ਉਹਨੂੰ ਤਕਰੀਬਨ 10-12 ਦਿਨ ਹੋ ਗਏ ਬਾਈ ਜੀ। 10-12 ਦਿਨ ਹੋ ਗਏ ਜੀ। ਕਿੰਨਾ ਦੁੱਧ ਦੇ ਰਹੀ ਹੈ ਉਹ ਬਾਈ ਜੀ? 4 ਕਿਲੋ ਦੇ ਰਹੀ, 2 ਥਣ ਕੱਟਣ ਛੱਡ ਕੇ ਜੀ। ਪਿਛਲੀ ਜੋੜੀ ਦਾ 4 ਲੀਟਰ ਦੇ ਰਹੀ ਹੈ? ਹਾਂਜੀ, ਪਿਛਲੀ ਜੋੜੀ ਦਾ ਦੇ ਰਹੀ ਜੀ। ਪਿਛਲੀ ਜੋੜੀ ਦਾ 4 ਲੀਟਰ ਚਵਾ ਦਿਓਗੇ ਮੈਨੂੰ? 2 ਟਾਈਮ 8 ਲੀਟਰ ਚਵਾ ਦਿਓਗੇ? ਬਿਲਕੁਲ ਚਵਾਵਾਂਗੇ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਦੱਸਿਆ? 10-12 ਦਿਨ ਹੋ ਗਏ ਬਾਈ। 10-12 ਦਿਨ ਉਹਦਾ ਪਿਆਰ ਮੁਹੱਬਤ ਵਾਲਾ ਮੁੱਲ ਉਹ ਬਾਈ ਜੀ 2.5 ਦੀ ਇਹਦੇ ਜੇ ਕੋਈ ਪਿਆਰ ਮੁਹੱਬਤ? ਪਿਆਰ ਮੁਹੱਬਤ ਕਰਕੇ ਦੱਸੀ ਜਾਂਦੇ ਯਾਰ, ਚੋਟੀ ਵੀ ਸੋਹਣੀ ਮਾਸ਼ਾਅੱਲਾ, ਚੋਟੀ ਵੇਖ ਸਾਰੇ ਪਾਸੋਂ ਚੋਟੀ ਸੋਹਣੀ। ਪਿਆਰ ਮੁਹੱਬਤ ਕਰ ਲਈ ਮੇਰਾ ਦੋਸਤ ਕੋਈ
ਕਾਲ ਕਰੇ ਨਾ, ਮੇਰਾ ਦੋਸਤ ਕੋਈ ਮੰਗੇ ਤਾਂ ਪਿਆਰ ਮੁਹੱਬਤ ਕਰਤੇ ਦੇਣੀ, ਠੀਕ ਹੈ ਨਾ? ਠੀਕ ਹੋ ਗਿਆ ਭਾਈ, ਠੀਕ ਹੈ ਜੀ। ਜਿਸ ਮੇਰੇ ਦੋਸਤ ਵੀਰ ਨੂੰ ਪਸੰਦ ਆ ਜਾਵੇ, ਰਾਬਤਾ ਭਾਈ ਹੋਰਾਂ ਨਾਲ ਕਰਨਾ ਚਾਹੇ ਭਾਈ ਹੋਰਾਂ ਨਾਲ ਕਰ ਸਕਦਾ, ਭਾਈ ਹੋਰਾਂ ਦਾ ਨੰਬਰ ਵੀ ਦੇ ਦਿੱਤਾ। ਅਗਰ ਕੋਈ ਮੇਰੇ ਨਾਲ ਰਾਬਤਾ ਕਰਨਾ ਚਾਹੇ ਮੇਰੇ ਨਾਲ ਕਰ ਸਕਦਾ, ਮੇਰਾ 0336-3664-864 ਹੈ ਮੇਰਾ ਫੋਨ ਨੰਬਰ ਹੈ। ਵਟਸਐਪ ਨੰਬਰ ਮੇਰਾ 0344-79-80-676। ਅਗਰ ਕੋਈ ਦੋਸਤ ਰਾਬਤਾ ਕਰਨਾ ਚਾਹੇ ਭਾਈ ਹੋਰਾਂ ਨਾਲ ਕਰ ਸਕਦਾ, ਮੇਰੇ ਨਾਲ ਕਰਨਾ ਚਾਹੇ ਮੇਰੇ ਨਾਲ ਕਰ ਸਕਦਾ, ਪਿਆਰ ਮੁਹੱਬਤ ਵੀ ਇਨਸ਼ਾਅੱਲਾ ਕਰਾਵਾਂਗੇ ਇਹਨਾਂ ਤੋਂ। ਅਤੇ ਜਲਦ ਮਿਲਦੇ ਅਗਲੀ ਵੀਡੀਓ 'ਤੇ। ਪਾਕਿਸਤਾਨ ਜ਼ਿੰਦਾਬਾਦ, ਅੱਲਾ ਹਾਫਿਜ਼।